मगर एक ऐसा संगठन बनाएंगे ताकि आईजीपीसी को ये सियासीकरण से बाहर निकाल के पंजाब के फायदे के लिए, पंजाब के गरीबों के फायदे के लिए ये इसको बरता जाए और इसके उसकी तरफ ये काम किया जाए। आम आदमी पार्टी तो अस्तीफा देने तो बाद सीनियर वकील एच एस फूलका ने दो वक्फ-वक्फ फ्रंटा ते अपनी लड़ाई शुरू करने का ऐलान किया। दिल्ली विखे फूलका ने पंजाब प्रति अपना गुड़ा लगा जाहिर कर दिया, अगले 6 महीनों विच पंजाब अंदर एक नवा समाजिक संगठन खड़ा करने का ऐलान किया। इस दे नाल ही उन्हें एसजीपीसी नूं सियासी पार्टी के कब्जे तो आजाद करवाउण दा सद्दा दिता सी। एसजीपीसी बारे फूलका दे बयान ते हुण सियासी हलकियां विच गर्माहट आ गई है। हालांकि फूलका ने साफ किया सी कि ना तो वह एसजीपीसी चोन लड़नगे ना ही लोकसभा चोन। बहुत काम कर सकती है क्योंकि पंजाब सरकार तो फेल हो गई। पंजाब सरकार ने एजुकेशन हेल्थ के सेक्टर में कोई ऐसी तरक्की नहीं की जितनी करनी चाहिए थी। अब हमारी उम्मीदें श्रोमणी गुरुद्वारा प्रबंधक कमेटी से है। अगर श्रोमणी गुरुद्वारा प्रबंधक कमेटी कॉल दे और सारी दुनिया में एनआरआई बैठे हैं, सारी दुनिया में पंजाबी बैठे हैं जो आके पंजाब की यह व्यवस्था जो एजुकेशन और हेल्थ में को ऊपर उठाएंगे। पर बड़े अफसोस की बात है कि श्रोमणी गुरुद्वारा कमेटी पिछले कई दहाके से एक पॉलिटिकल पार्टी के कब्जे में है और वो पॉलिटिकल पार्टी सिर्फ और सिर्फ इसको अपने पॉलिटिकल हित के लिए बरत रही है। सिर्फ और सिर्फ पॉलिटिकल हित के लिए, अपनी वोटें लेने के लिए वो ये एसजीपीसी को बरत रहे हैं। उधर पंजाब के कैबिनेट मंत्री सुखजिंदर रंधावा ने फूलका के बयान का स्वागत करते हैं, इस ते अपनी सहमति जताई है। बिल्कुल गल मैं उधर ना एग्री कर रहा और मैं ये चाहना कि ये पार्टियों तो मुक्त होने चाहिए और पंजाब के जिहड़े सिख ने जिन्होंने वोटां पाउण दा अधिकार दिता गया पर बदकिस्मती दे नाल उहदे च जिहड़े सहिधारी सिख सीगे जिहड़े मजोरिटी दे विच मत्था टेकण अज वी गुरु साहिब नूं जांदे ने उहनां नूं उस अकाली दल दे टाइम ते उहनां विचों बाहर कढ दिता गया। ये सारा इहनूं लै के और बिना पार्टी तो सिखां नूं वोटां पाउणे चाहीदियां। गुरुद्वारे की सेवा संभाल बिल्कुल इंडिपेंडेंट होनी चाहिए, उहदे च कोई कांग्रेसी कोई अकाली कोई आप जां किसे पार्टी दा विच उहदे च नहीं होना चाहिए। उहदे च निरोल धार्मिक ते जिहड़े गुरुद्वारे की सेवा संभाल कर सकन उहनां नूं ही इलैक्शन च वोटां पाउणियां चाहीदियां। ਉਹਦੇ 'ਚ ਵੇਖੋ ਮੈਂ ਕਾਂਗਰਸ ਦਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਔਰ ਨਾ ਹੀ ਕਦੀ ਕਾਂਗਰਸ ਸਪੋਰਟ ਕਰੇਗੀ ਜਿਹੜਾ ਕੋਈ ਪੈਰਲਰ ਸੰਗਠਨ ਬਣੇਗਾ। ਪਰ ਇਸ ਚੀਜ਼ 'ਤੇ ਮੈਂ ਜ਼ਰੂਰ ਇਹ ਕਹਿੰਦਾ ਕਿ ਇਹ ਅਕਾਲੀ ਦਲ ਤੋਂ ਬਾਦਲ ਮੁਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣੀ ਚਾਹੀਦੀ। ਫੂਲਕਾ ਦੇ ਐਸਜੀਪੀਸੀ ਤੇ ਸਿਆਸੀ ਪਾਰਟੀ ਦੇ ਕਬਜ਼ੇ ਵਾਲੇ ਬਿਆਨ ਬਾਰੇ ਜਦੋਂ ਐਸਜੀਪੀਸੀ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਤੋਂ ਪੁੱਛਿਆ ਗਿਆ ਤਾਂ ਉਹਨਾਂ ਫੂਲਕਾ ਨੂੰ ਅਗਿਆਨੀ ਕਰਾਰ ਦਿੱਤਾ। ਫੂਲਕਾ ਤੇ ਤੰਜ ਕੱਸਦਿਆਂ ਲੌਂਗੋਵਾਲ ਨੇ ਕਿਹਾ ਕਿ ਕਦੇ ਉਹ ਅਸਤੀਫਾ ਦਿੰਦੇ ਨੇ, ਕਦੇ ਸ਼੍ਰੋਮਣੀ ਕਮੇਟੀ ਬਾਰੇ ਨਿਰਾਤਾਰ ਬਿਆਨ ਦਿੰਦੇ ਨੇ। ਫੂਲਕਾ ਨੂੰ ਪਤਾ ਹੋਣਾ ਚਾਹੀਦਾ ਕਿ ਸ਼੍ਰੋਮਣੀ ਕਮੇਟੀ ਦੀ ਚੋਣ ਸੰਗਤ ਵੱਲੋਂ ਹੀ ਕੀਤੀ ਜਾਂਦੀ ਹੈ। ਕੋਈ ਪਾਰਟੀ ਦਾ ਨਹੀਂ, ਸਾਰੀਆਂ ਉਹਦੀਆਂ ਬੇਬੁਨਿਆਦ ਗੱਲਾਂ ਨੇ। ਉਹ ਫਰਸਟ੍ਰੇਟ ਹੋਇਆ ਹੈ ਬੰਦਾ ਹੈਗਾ, ਕਿਤੇ ਕੋਈ ਗੱਲਾਂ ਬੋਲਦਾ, ਕਿਤੇ ਕੋਈ ਗੱਲਾਂ ਬੋਲਦਾ, ਕਿਤੇ ਪਾਰਟੀ ਦੇ ਵਿੱਚ ਪਹਿਲਾਂ ਰਿਹਾ, ਕਿਤੇ ਕੋਈ ਅਸਤੀਫਾ ਦੇ ਦਿੰਦਾ। ਸੋ ਉਸ ਤਰ੍ਹਾਂ ਦੀਆਂ ਕੋਈ ਗੱਲਾਂ ਨਹੀਂ। ਪਾਰਟੀ ਸਾਡੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਪੂਰਨ ਇੰਡੀਪੈਂਡੈਂਟ ਤੌਰ 'ਤੇ, ਸੁਤੰਤਰਤਾ ਦੇ ਤੌਰ 'ਤੇ ਸਾਰੇ ਆਪਣੇ ਕਾਰਜ ਕਰਦੇ ਹਾਂ। ਇਹਦੇ ਵਿੱਚ ਕਿਸੇ ਹੋਰ ਦਾ ਦਖਲ ਨਹੀਂ ਹੈ, ਕਿਸੇ ਪਾਰਟੀ ਦਾ ਦਖਲ ਨਹੀਂ ਹੈ। ਸ਼੍ਰੋਮਣੀ ਅਕਾਲੀ ਦਲ ਦੇ ਅਧੀਨ ਹੀ ਰਹੀ ਹੈ ਐਜੀਪੀਸੀ, ਕਿਸੇ ਹੋਰ ਧੜੇ ਦਾ ਇੱਥੇ? ਦੇਖੋ ਮੈਂ ਸਮਝਦਾ ਜਾਂ ਤਾਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ ਕੋਈ ਗਿਆਨ ਨਹੀਂ ਹੈ ਜਾਂ ਉਹ ਜਾਣ ਬੁੱਝ ਕੇ ਅਜਿਹੀਆਂ ਗੱਲਾਂ ਕਰਦਾ, ਕਿਉਂਕਿ ਹਮੇਸ਼ਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਚੋਣ ਲੜਦੀ ਹੈ, ਸਾਰੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਾਡੇ ਕੈਂਡੀਡੇਟ ਨੇ ਉਹ ਲੜਦੇ ਨੇ, ਉਹ ਹਮੇਸ਼ਾ ਜਿੱਤ ਕੇ ਆਉਂਦੇ ਨੇ ਜਦੋਂ ਵੀ ਕੋਈ ਚੋਣ ਹੁੰਦੀ ਹੈ, ਔਰ ਸੰਗਤ ਜਿਤਾਉਂਦੀ ਹੈ। ਅਸੀਂ ਸਾਰਾ ਗੁਰੂ ਮਹਾਰਾਜ ਨੂੰ ਸਮਰਪਿਤ ਹੋ ਕੇ ਸਾਰਾ ਇਹ ਕੰਮ ਕਰਦੇ ਹਾਂ, ਧਰਮ ਨੂੰ ਆਪਣਾ ਨਿਸ਼ਚਰ ਲੈ ਕੇ, ਧਰਮ ਨੂੰ ਅੱਗੇ ਰੱਖ ਕੇ ਸਾਰੀ ਇਹ ਜਿਹੜੀ ਕਾਰਜ ਕੀਤੇ ਜਾਂਦੇ ਨੇ। ਫੂਲਕਾ ਵੱਲੋਂ ਐਸਜੀਪੀਸੀ ਤੇ ਸਿਆਸੀ ਪਾਰਟੀ ਦਾ ਕਬਜ਼ਾ ਹੋਣ ਬਾਰੇ ਕਹਿ ਕੇ ਇੱਕ ਤਰ੍ਹਾਂ ਨਾਲ ਸ਼੍ਰੋਮਣੀ ਅਕਾਲੀ ਦਲ ਤੇ ਨਿਸ਼ਾਨਾ ਸਾਧਿਆ ਗਿਆ ਸੀ। ਇਸ ਬਾਰੇ ਜਦੋਂ ਪਾਰਟੀ ਪ੍ਰਧਾਨ ਸੁਖਬੀਰ ਬਾਦਲ ਤੋਂ ਪੱਤਰਕਾਰਾਂ ਨੇ ਸਵਾਲ ਕੀਤਾ ਤਾਂ ਉਹਨਾਂ ਫੂਲਕਾ ਬਾਰੇ ਗੱਲ ਕਰਨ ਤੋਂ ਹੀ ਇਨਕਾਰ ਕਰ ਦਿੱਤਾ। ਫੂਲਕਾ ਨੇ ਕਿਹਾ ਵੀ ਮਤਲਬ ਸ਼੍ਰੋਮਣੀ ਕਮੇਟੀ ਨੂੰ ਉਹਦੇ ਤੋਂ ਆਜ਼ਾਦ ਕਰਾਉਣਾ, ਉਹਦੇ ਵਰਗੇ ਮੈਂ ਫੂਲਕਾ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ। ਫੂਲਕਾ ਨੇ ਬੇਸ਼ੱਕ ਐਕਟਿਵ ਸਿਆਸਤ ਤੋਂ ਬਾਹਰ ਹੋਣ ਦਾ ਐਲਾਨ ਕੀਤਾ ਪਰ ਪੰਜਾਬ ਵਿੱਚ ਨਵਾਂ ਸੰਗਠਨ ਖੜਾ ਕਰਨ ਅਤੇ ਐਸਜੀਪੀਸੀ ਨੂੰ ਸਿਆਸੀ ਕਬਜ਼ੇ ਤੋਂ ਬਾਹਰ ਕਰਨ ਦੇ ਉਹਨਾਂ ਦੇ ਬਿਆਨ ਨੇ ਠੰਡ ਦੇ ਮੌਸਮ ਵਿੱਚ ਸੂਬੇ ਦੀ ਸਿਆਸਤ ਵਿੱਚ ਗਰਮੀ ਲਿਆਉਂਦੀ ਹੈ। ਫੂਲਕਾ ਦੀ ਅਗਲੀ ਰਣਨੀਤੀ ਕੀ ਹੋਵੇਗੀ ਇਹ ਵੇਖਣਾ ਹੋਵੇਗਾ। ਬਿਊਰੋ ਰਿਪੋਰਟ।